वाहिगुरु जी का खालसा, वाहिगुरु जी की फतेह। आप जी देख रहे हो शब्द विचार इंटरव्यू, संगत दे स्पिरिचुअल एक्सपीरियंस का लाइव इंटरव्यू। वीडियो बारे कोई भी जानकारी लेनी हो सेवादार नाल संपर्क करना, साडे नंबर स्क्रीन पर फ्लैश हो रहे हैं, कृपा करके लाइक ते शेयर करना। वाहिगुरु जी का खालसा, वाहिगुरु जी की फतेह। वाहिगुरु गल्लां गुरु सारिआं कोलों गुरु पातशाह करवा रहे आ, इह बहुत उच्चियां आ, इह सारिआं दे नाल वापरीआं आ। सारिआं दी जिंदगी च गुरु पातशाह आए, सारिआं दी जिंदगी बदली आ गुरु पातशाह ने। जिन्ने भी आपां इत्थे बैठे आ, इह शुरू तों लै के अज तक तां ही जुड़े आ कि गुरु पातशाह ने अंदरों सारिआं नूं कुछ ना कुछ दित्ता आ, दिखाया आ, उह खेड समझाई आ। चलो गुरु पातशाह ने मैनू भी 2007 दे विच अमृत दी दात दित्ती ही, पर शुरू तों ही मतलब गुरु साहब दे नाल प्यार ही काफ़ी। तो गुरु पातशाह ने चलो शुरू तों ही करैतां तों बचा के रखिया। तो मैनू हले भी चेता वाहिगुरू जिद्दण गुरु पातशाह ने मैनू अमृत लई प्रेरिया ही ना, अपने इत्थे तरन तारण साहब 14 की चौंकी जाती होंगी ही रात को, तो मैं घरदियां नूं कहा कि मैं जाना है वो नाल ते अमृत छक के जाना आ 2007 दे विच। ते चलो डैडी नहीं मानते, घर दे मेरिया ने किसी ने अमृत नहीं छकिया। हालांकि जिदन मैं जाना ही डैडी ने उस दिन भी घर शराब कढ रहे ही, ते मैनू कहिंदे कि नहीं तू नहीं जाना। चलो माता जी ने बड़ी मेरी हैल्प की, वह कहिंदे कि नहीं तू जा। हालांकि माता ने भी अमृत नहीं छकिया, पर मैनू नहीं रोकिया उन्होंने। मैनू कहिंदे कि तू जा, कोई नहीं हुंदा, इन्होंने रौला पाउणा आ, पा के आपे हट जाना आ। चलो मैं चले गया रात, तो सवेरे उत्थों अमृत छक के ते आ गया। चलो गुरु पातशाह की बड़ी बख्शिश, किसी ने कुछ नहीं कहा, घरदिया ने भी। सो इतना हौली हौली जुड़े रहे, पाठ करना। एक बख्शिश गुरु साहब ने ना मैनू गिफ्ट वजों ही दिती आ, अमृत वेला शुरू तो ही दिता आ। 1:30 बजे, 1 बजे, 1:15 बजे गुरु पातशाह मैं उठा लेंदे ही, पर संगत जुड़न तो पहला ना पता नहीं कि उठ के करना की आ। मतलब उठ के मतलब के बाणी पढ़ी जानी, नितनेम सुखमनी साहब असदी वार। घरे मैं सेंची रखी होंगी ही, एक कमरा वखरा रख्या होंदा उहदे च दरी विछाई होंदी ही। दरी विछा के ते मतलब के पोथी नूं ही गुरु साहब वाला सत्कार मैं दिंदा रहा शुरू तो ही। मतलब रील जिहड़ी जिहदे ते ग्रंथी सिंह सिखाउंदे आ ना, मतलब कि पोथी रख के पाठ सिखाते, उहदे ते प्रकाश किया हुंदा ही उहदा। ते उह कमरा एक अलग ही हुंदा ही, उहदे विच ही बैठ के पाठ करना। अलार्म फोन दा मैं लाया हुंदा ही 1:30 बजे दा, पर पता नहीं उह किहड़ी चीज़ ही, किहड़ी ताकत ही, मैनूं हले तक नहीं समझ लगी। 1:25 दे गुरु पातशाह मैनूं उठा दिंदे हुंदे ही, मतलब कदी अलार्म नहीं वजण दित्ता गुरु पातशाह ने फोन दा। मैं उठ के खुद फोन का अलार्म बंद कर देना कि घर देना डिस्टर्ब होना, इदा उदा उदो मतलब मोटर का साधन नहीं हुंदा, नलका हुंदा ही, नलके ते नहा के चलो बैठ जाना पाठ करना, उस तो बाद गुरुद्वारे भी आ जाना। चलो इदा गुरु पातशाह ने जोड़ी रखिया। बाकी अगली खेड मैं तुहानू दसी है कि जिवें मैं रहरास करन आउंदा हुंदा ही गुरुद्वारे, ते वीर जी होणे सिमरन करन आउंदे हुंदे ही, मैं रहरास करके चले जाना, इन्होंने बाद च आना। एक दिन साड़ी इतना ही उत्थे गुरु पातशाह ने जिवें जोड़ना होए ते मिलाप हो गया, मैं थोड़ा लेट हो गया, थोड़ा जिहा पहला आ गए गुरुद्वारे। ते मैनूं कहिंदे कि गुरु पातशाह नाल गल करी दी आ, ते तैनूं पता है किवें करी दी आ, गुरु साहब बोलदे आ, बख्शिश करदे आ। ते मैं कहा कि नहीं, इदां नहीं हुंदा, कि मैं तां गुरु साहब नूं इक किताब ही समझदा आ उदों, कि मैं कहा किताब थोड़ी बोलती होंगी आ। नहीं जसदार जी कहते कि नहीं, अज फिर आप देखते हैं ये किताब बोलूगी। मैं हिल गया पूरा, मैं कहा नहीं इदा नहीं हुंदा। तो वीर जी मैंने आंदे भी चलो एक अरदास कर गुरु साहब नूं, ते आप गुरु साहब को हुक्मनामा लैने।
ਉਦੋਂ ਪਤਾ ਨਹੀਂ ਕਿ ਮਤਲਬ ਅਰਦਾਸ ਕਿਵੇਂ ਹੋਈ, ਅੱਜ ਤੱਕ ਨਹੀਂ ਮੈਨੂੰ ਲੱਗਾ ਪਤਾ, ਕਿਉਂਕਿ ਅੰਮ੍ਰਿਤ ਆਪਾਂ ਛਕਿਆ ਸੀ ਇੱਥੋਂ ਤੱਕ। ਆਪਾਂ ਕਹਿੰਦੇ ਕਿ ਜਿਹੜਾ ਬੰਦਾ ਅੰਮ੍ਰਿਤ ਛਕ ਲੈਂਦਾ ਉਹ ਜੁੜ ਜਾਂਦਾ ਗੁਰਸਾਹਿਬ ਦੇ ਚਰਨੀ ਲੱਗ ਜਾਂਦਾ ਪੂਰੀ ਤਰ੍ਹਾਂ। ਉਦੋਂ ਮੈਨੂੰ ਤਾਂ ਹੈਗਾ ਸੀ ਕਿ ਚਲੋ ਮੈਂ ਤਾਂ ਅੰਮ੍ਰਿਤ ਛਕਿਆ, ਮੈਂ ਤਾਂ ਜੁੜਿਆ ਆ, ਕੀ ਮੰਗਣਾ ਹੈ, ਕੀ ਅਰਦਾਸ ਕਰੂੰਗਾ। ਪਰ ਮੈਂ ਜਦ ਜਿਉਂ ਹੀ ਅੱਖਾਂ ਬੰਦ ਕੀਤੀਆਂ ਨਾ, ਫਿਰ ਪਤਾ ਨਹੀਂ ਕਿਵੇਂ ਧਿਆਨ ਜੁੜ ਗਿਆ ਅਤੇ ਅੰਦਰੋਂ ਹੀ ਅਰਦਾਸ ਹੋਈ ਕਿ ਗੁਰੂ ਪਾਤਸ਼ਾਹ ਜਿੰਨਾ ਚਿਰ ਜ਼ਿੰਦਗੀ ਆ ਨਾ, ਜਿੰਨਾ ਚਿਰ ਸਵਾਸ ਆ, ਅਤੇ ਆਪਣੇ ਚਰਨਾਂ ਨਾਲ ਜੋੜ ਲਿਓ। ਅਤੇ ਮੈਂ ਮਨ 'ਚ ਹੀ ਅਰਦਾਸ ਕੀਤੀ, ਬੋਲਿਆ ਵੀ ਨਹੀਂ, ਅਤੇ ਵੀਰ ਜੀ ਹੁਣੀ ਤਾਬਿਆ ਬੈਠੇ, ਇਹਨਾਂ ਨੇ ਹੁਕਮਨਾਮਾ ਲਿਆ, ਅਤੇ ਹੁਕਮਨਾਮਾ ਲਿਆ ਆਇਆ ਗੁਰਪੂਰੇ ਚਰਨੀ ਲਾਇਆ। ਮੈਂ ਬੜਾ ਹਿੱਲ ਗਿਆ, ਮੈਨੂੰ ਵੀਰ ਜੀ ਕਹਿੰਦੇ ਵੀ ਤੂੰ ਨਾ ਕੋਈ ਚਰਨਾਂ ਦੀ ਗੱਲ ਕੀਤੀ ਗੁਰੂ ਸਾਹਿਬ ਦੇ ਨਾਲ। ਮੈਂ ਕਿਹਾ ਕੀਤਾ ਤਾਂ ਇਸ ਤਰ੍ਹਾਂ ਹੀ, ਅਰਦਾਸ ਤਾਂ ਮੈਂ ਇਹੀ ਕੀਤੀ ਆ। ਪਰ ਮੈਂ ਕਿਹਾ ਯਾਰ ਵਾਕਿਆ ਇਹ ਕਿਤਾਬ ਨਹੀਂ ਗੀ, ਆਮ ਕਿਤਾਬ ਨਹੀਂ ਆਈ, ਵਾਕਿਆ ਗੁਰੂ ਪਾਤਸ਼ਾਹ। ਉਦੋਂ ਤਾਂ ਮੇਰਾ ਜਿਹੜਾ ਸਤਿਕਾਰ ਸੀ ਨਾ ਗੁਰੂ ਸਾਹਿਬ ਦੇ ਪ੍ਰਤੀ ਹੋਰ ਹੋ ਗਿਆ ਸੀ ਕਿ ਨਹੀਂ, ਅੱਜ ਤੱਕ ਅਸੀਂ ਰੁਮਾਲੇ ਪਾਉਣ ਤੱਕ ਹੀ ਅਤੇ ਘੁੰਮਣ ਘੇਰੀ ਲੈਣ ਤੱਕ ਹੀ ਸੀਮਤ ਰਹੇ। ਪਰ ਉਸ ਦਿਨ ਤੋਂ ਜਿਹੜਾ ਮੇਰਾ ਪਿਆਰ ਸੀ ਨਾ ਉਹ ਗੁਰੂ ਦੇ ਰੂਪ ਵਿੱਚ ਬਦਲਣਾ ਸ਼ੁਰੂ ਹੋ ਗਿਆ ਸੀ ਗੁਰੂ ਸਾਹਿਬ ਦੇ ਨਾਲ। ਚਲੋ ਇੱਦਾਂ ਇੱਦਾਂ ਕਰਕੇ ਨਾ ਇਹਨਾਂ ਨੇ ਇਹ ਗੁਰਸਿੱਖ ਮਿਲੇ, ਇਹਨਾਂ ਨੇ ਬੜੇ ਪਿਆਰ ਨਾਲ ਗੱਲਾਂ ਸਮਝਾਈਆਂ ਕਿ ਆਪਾਂ ਰੋਜ਼ ਬੈਠ ਕੇ ਨਾ ਸਿਮਰਨ ਕਰਿਆ ਕਰਦੇ ਹਾਂ ਅਤੇ ਸਿਮਰਨ ਦੇ ਵਿੱਚ ਬਹੁਤ ਪਾਵਰ ਆ। ਸਿਮਰਨ ਜਿਹੜਾ ਹੈ ਰੱਬ ਦੇ ਨਾਲ ਮਿਲਾ ਦਿੰਦਾ ਹੈ ਜੀਵ ਨੂੰ, ਅਸੀਂ ਰੱਬ ਨੂੰ ਮਿਲਣਾ ਆ, ਦੋ ਸਰੀਰ ਆ, ਮਤਲਬ ਬੜੀਆਂ ਗੱਲਾਂ ਇਹਨਾਂ ਨੇ ਸਮਝਾਈਆਂ। ਅਤੇ ਚਲੋ ਹੌਲੀ ਹੌਲੀ ਗੁਰੂ ਪਾਤਸ਼ਾਹ ਨੇ ਇਤਨਾ ਜੋੜ ਲਿਆ, ਬੜੀ ਸੇਵਾ ਵੀ ਲਈ ਅੱਗੇ। ਉਸ ਤੋਂ ਬਾਅਦ ਨਾ ਜਦੋਂ ਅੱਗੇ ਆ ਕੇ ਮੈਰਿਜ ਹੋ ਗਈ, ਉਸ ਤੋਂ ਬਾਅਦ ਕੀ ਹੋਇਆ ਕਿ ਗਗਨਦੀਪ ਕੌਰ ਸਿੰਘਣੀ ਆ ਮੇਰੀ, ਇੱਧਰ ਭਾਈ ਸਾਹਿਬ ਦੇ ਘਰੇ ਨਾ ਸਮਾਗਮ ਸੀ ਅਤੇ ਆਪਾਂ ਉੱਥੇ ਗਏ ਅਤੇ ਉੱਤੇ ਸਿਟਿੰਗ ਲੱਗ ਰਹੀ ਸੀ। ਮੈਨੂੰ ਹਾਲੇ ਵੀ ਯਾਦ ਆ ਕਿ ਸਾਰੀ ਸੰਗਤ ਨਾ ਉੱਠ ਕੇ ਸਿਟਿੰਗ ਤੋਂ ਬਾਅਦ ਥੱਲੇ ਚਲੇ ਗਈ ਲੰਗਰ ਛਕਣ ਵਾਸਤੇ, ਅਤੇ ਉਹ ਸਿੰਘਣੀ ਮੇਰੀ ਦੀ ਢੋਲ ਲੱਗੀ ਕੰਧ ਦੇ ਨਾਲ ਅਤੇ ਐਵੇਂ ਬੈਠੀ ਅਤੇ ਸਾਰੇ ਚਲੇ ਗਏ। ਭਾਈ ਸਾਹਿਬ ਉੱਪਰ ਸੀ, ਭਾਈ ਸਾਹਿਬ ਮੈਨੂੰ ਕਹਿੰਦੇ ਆਵਾਜ਼ ਮਾਰ ਕੇ ਕਿ ਤੇਰੇ ਵੱਲ ਪਾਰਟੀ ਬਣੀ ਆ ਅਤੇ ਦੇਂਗਾ। ਮੈਂ ਕਿਹਾ ਹਾਂਜੀ ਵਾਹਿਗੁਰੂ, ਅਤੇ ਮੈਨੂੰ ਆਉਂਦੇ ਵੀ ਗਗਨ ਅਤੇ ਬਖਸ਼ਿਸ਼ ਹੋ ਗਈ ਅੱਜ। ਮੈਂ ਕਿਹਾ ਵੀ ਚਲੋ ਠੀਕ ਆ ਵਾਹਿਗੁਰੂ, ਅਤੇ ਮੈਂ ਕਿਹਾ ਵੀ ਨਹੀਂ ਉੱਦਾਂ ਹੀ ਹੋਣਾ ਆ, ਕਿਤੇ ਨੀਂਦ ਨੂੰਦ ਆ ਗਈ ਹੋਣੀ ਆ। ਅਤੇ ਭਾਈ ਸਾਹਿਬ ਕਹਿੰਦੇ ਨਹੀਂ ਬਖਸ਼ਿਸ਼ ਹੋਈ ਹੈ। ਭਾਈ ਸਾਹਿਬ ਨੇ ਨਾ ਉਹਦੇ ਕੰਨ ਲਾਗੇ ਜਾ ਕੇ ਬੁਲਾਇਆ ਉਹਨੂੰ ਅਤੇ ਕਹਿੰਦੇ ਕਿ ਵਾਹਿਗੁਰੂ ਦੇਖ ਤੇਰੇ ਲਾਗੇ ਦੋ ਸਿੰਘ ਖੜ੍ਹੇ ਆ। ਉਹਨੇ ਅੱਖਾਂ ਬੰਦ ਜੀ ਸਿਰ ਲਾ ਕੇ ਕਿਹਾ ਕਿ ਹਾਂਜੀ ਖੜ੍ਹੇ ਆ। ਅਤੇ ਮੈਨੂੰ ਬੜਾ ਵਧੀਆ ਲੱਗਾ, ਮੈਂ ਕਿਹਾ ਯਾਰ ਵਾਕਿਆ ਹੀ ਬਖਸ਼ਿਸ਼ ਹੋ ਗਈ, ਜਿਹੜੀ ਬਖਸ਼ਿਸ਼ ਨੂੰ ਲੱਭਦੇ ਹਾਂ ਨਾ ਉਹ ਹੁਣ ਹੋ ਗਈ ਆ। ਅਤੇ ਫਿਰ ਉਦੋਂ ਹੀ ਭਾਈ ਸਾਹਿਬ ਕਹਿੰਦੇ ਕਿ ਜਾ ਸਿੰਘਾਂ ਨੂੰ ਕਹਿ ਕੇ ਮੈਨੂੰ ਸੱਚਖੰਡ ਲੈ ਕੇ ਜਾਣ। ਫਿਰ ਗੁਰੂ ਪਾਤਸ਼ਾਹ ਨੇ ਇੰਨੀ ਬਖਸ਼ਿਸ਼ ਕੀਤੀ ਕਿ ਉਦੋਂ ਹੀ ਇੱਕ ਸਕਿੰਟ ਨਹੀਂ ਲਾਇਆ ਉਹਨੂੰ, ਉਦੋਂ ਹੀ ਉੱਥੇ ਬੈਠੀ ਨੂੰ ਨਾ ਗੁਰੂ ਪਾਤਸ਼ਾਹ ਨੇ ਸੱਚਖੰਡ ਲੈ ਕੇ ਗਏ। ਫਿਰ ਭਾਈ ਸਾਹਿਬ ਉਹਦੇ ਕੰਨ 'ਚ ਕਹੀ ਗਏ, ਜਿਵੇਂ ਜਿਵੇਂ ਕਹੀ ਗਏ, ਜਾ ਤੂੰ ਉਹ ਬ੍ਰਹਮੰਡ ਦੇਖ ਕੇ ਆ, ਤਾਰਿਆਂ 'ਤੇ ਜਾ, ਸਾਰਾ ਕੁਛ ਦੇਖ ਕੇ ਆ, ਪੁਰੀਆਂ 'ਚ ਜਾ। ਉਹਨੇ ਮਤਲਬ ਕਿ ਅੱਧਾ ਘੰਟਾ ਨਹੀਂ ਲਾਇਆ, ਤੁਸਾਂ 15 ਮਿੰਟਾਂ ਦੇ ਵਿੱਚ ਹੀ ਖੇਡ ਜਿਹੜੀ ਸਾਰੀ ਨਾ ਉਹ ਜਿਵੇਂ ਜਿਵੇਂ ਭਾਈ ਸਾਹਿਬ ਕਹੀ ਗਏ ਉਵੇਂ ਉਵੇਂ ਉਤਰੀ ਗਈ, ਅੱਗੇ ਦੱਸਦੀ ਰਹੀ ਕਿ ਹਾਂ ਮੈਂ ਗਈ ਹਾਂ। ਮੈਨੂੰ ਇਹ ਪੂਰਾ ਯਕੀਨ ਹੋ ਗਿਆ ਕਿ ਵਾਕਿਆ ਹੀ ਬਖਸ਼ਿਸ਼ ਹੋ ਗਈ ਆ। ਉਸ ਤੋਂ ਬਾਅਦ ਨਾ ਅਸੀਂ ਸਮਾਗਮ ਤੋਂ ਘਰ ਆ ਰਹੇ ਸੀ, ਆਉਂਦਿਆਂ ਆਉਂਦਿਆਂ ਵੀ ਉਹਦੀ ਸੁਰਤ ਜੁੜ ਗਈ ਪੂਰੀ ਤਰ੍ਹਾਂ ਪੂਰੇ ਵਿਰਾਗ 'ਚ। ਅਤੇ ਐਤਵਾਰ ਉਹਦੇ 'ਤੇ ਬਖਸ਼ਿਸ਼ ਹੋਈ ਸੀ। ਉਸ ਤੋਂ ਮਤਲਬ ਕਿ ਜਿਹੜੇ 8 ਦਿਨ ਸੀ ਨਾ, 8 ਦਿਨ ਹੋਈ ਰਹੀ ਪੂਰੀ ਬਖਸ਼ਿਸ਼, ਐਤਵਾਰ ਤੋਂ ਲੈ ਕੇ ਐਤਵਾਰ ਤੱਕ ਪੂਰੀ ਬਖਸ਼ਿਸ਼ ਸੀ। ਮਤਲਬ ਕਿ ਉਹਦੇ ਨਾਲ ਮੈਂ ਵੀ ਘਰ ਆਣ ਕੇ, ਚਲੋ ਭਾਈ ਸਾਹਿਬ ਨੇ ਦੱਸ ਦਿੱਤਾ ਕਿ ਕਿਵੇਂ ਕਿਵੇਂ ਗੱਲ ਕਰਨੀ ਹੁਣ ਗੁਰੂ ਸਾਹਿਬ ਦੇ ਨਾਲ, ਗੁਰੂ ਸਾਹਿਬ ਨੂੰ ਬੁਲਾ ਲਿਆ ਕਰੀ, ਮਤਲਬ ਇੱਕ ਵਾਰੀ ਬੁਲਾਉਣ 'ਤੇ ਗੁਰੂ ਸਾਹਿਬ ਆ ਜਾਂਦੇ ਆ। ਜੇ ਤੁਹਾਡਾ ਸਿਮਰਨ ਪੂਰਾ ਆ ਨਾ, ਬਖਸ਼ਿਸ਼ ਪੂਰੀ ਆ, ਗੁਰੂ ਸਾਹਿਬ ਦੇ ਨਾਲ ਪਿਆਰ ਪੂਰਾ ਹੈ, ਤਾਂ ਤੁਸੀਂ ਜੁੜ ਕੇ ਆਵਾਜ਼ ਮਾਰੋਗੇ ਅਤੇ ਗੁਰੂ ਸਾਹਿਬ ਜ਼ਰੂਰ ਆਉਂਦੇ ਤੁਹਾਡੇ ਨਾਲ ਗੱਲਬਾਤ ਕਰਨ। ਚਲੋ ਕਿਰਪਾ ਤਾਂ ਹੈਗੀ ਸੀ, ਮੈਂ ਵੀ ਸੋਚਿਆ ਮੈਂ ਕਿਹਾ ਚਲੋ ਦੇਖਦੇ ਹਾਂ। ਅਤੇ ਉਦੋਂ ਰਾਤ ਨਾ ਇਸ ਤਰ੍ਹਾਂ ਹੀ ਅਸੀਂ ਕਮਰੇ 'ਚ ਗਏ ਅਤੇ ਲੰਮੇ ਪੈਣ ਲੱਗੇ, ਅਤੇ ਮੈਂ ਕਿਹਾ ਕਿ ਚੱਲ ਸੁਰਤੀ ਲਾ
ਤੇ ਅੱਜ ਗੁਰੂ ਸਾਹਿਬ ਨੂੰ ਬੁਲਾ ਕੇ ਤੇ ਮੇਰੀ ਵੀ ਗੱਲ ਕਰਾ, ਮੈਂ ਵੀ ਦੇਖਦਾ ਕਿ ਗੁਰੂ ਪਾਤਸ਼ਾਹ ਮੇਰੇ ਕਹੇ ਤੇ ਵੀ ਆਉਂਦੇ ਆ। ਤੇ ਮੈਂ ਇੱਦਾਂ ਕਿਹਾ ਤੇ ਗੁਰੂ ਪਾਤਸ਼ਾਹ ਆ ਗਏ ਵਾਹਿਗੁਰੂ, ਤੇ ਉਹਨਾਂ ਨੇ ਆ ਕੇ ਫਤਿਹ ਬੁਲਾਈ, ਮੈਂ ਵੀ ਫਤਿਹ ਬੁਲਾ ਤੀ ਅੱਗੋਂ। ਮਤਲਬ ਕਿ ਪਤਾ ਨਹੀਂ ਅੱਗੇ ਨਾ ਹੋਰ ਕੁਛ ਬੋਲ ਹੀ ਨਹੀਂ ਹੋਇਆ ਗੁਰੂ ਪਾਤਸ਼ਾਹ ਦੇ ਅੱਗੇ, ਇੱਦਾਂ ਬੋਲਣਾ ਹੋਇਆ ਤੇ ਗੁਰੂ ਸਾਹਿਬ ਨੇ ਫਤਿਹ ਬੁਲਾਈ ਨਾ, ਮੈਂ ਤਾਂ ਉਦੋਂ ਹੀ ਹਿੱਲ ਗਿਆ ਅੰਦਰੋਂ। ਅਤੇ ਗੁਰੂ ਪਾਤਸ਼ਾਹ ਕਹਿੰਦੇ ਵੀ ਕੁਛ ਮੰਗ ਆ, ਮੈਂ ਕਿਹਾ ਨਹੀਂ ਵਾਹਿਗੁਰੂ ਕੋਈ ਮੰਗ ਨਹੀਂ ਹੈ ਮੇਰੀ। ਅਤੇ ਮੈਂ ਫਤਿਹ ਬੁਲਾ ਤੀ ਗੁਰੂ ਸਾਹਿਬ ਨੂੰ, ਅਤੇ ਗੁਰੂ ਸਾਹਿਬ ਨੇ ਫਤਿਹ ਬੁਲਾ ਤੀ ਅਤੇ ਚਲੇ ਗਏ। ਉਸ ਤੋਂ ਬਾਅਦ ਨਾ ਮੈਂ ਕਿਹਾ ਕਿ ਭਾਈ ਸਾਹਿਬ ਕਹਿੰਦੇ ਹੁੰਦੇ ਕਿ ਜਿਹੜੇ ਘਰ ਪ੍ਰਕਾਸ਼ ਆ ਨਾ, ਮੈਂ ਕਿਹਾ ਸਾਰੀਆਂ ਗੱਲਾਂ ਮਤਲਬ ਕਿ ਕਰਦੇ ਹਾਂ ਆਪਾਂ। ਭਾਈ ਸਾਹਿਬ ਕਹਿੰਦੇ ਸੀ ਜਿਹੜੇ ਘਰ ਪ੍ਰਕਾਸ਼ ਹੁੰਦਾ ਨਾ, ਉਹ ਘਰ ਦੇ ਮਤਲਬ ਕਿ ਸਿੰਘਾਂ ਦਾ ਪਹਿਰਾ ਹੁੰਦਾ ਆ, ਦੋ ਸਿੰਘਾਂ ਦਾ ਪਹਿਰਾ ਹੁੰਦਾ, ਵਰਸ਼ਾ ਲੈ ਕੇ ਖੜ੍ਹੇ ਹੁੰਦੇ ਆ। ਅਤੇ ਮੈਂ ਉਹਨੂੰ ਕਿਹਾ ਕਿ ਸੁਰਤੀ ਲਾ ਅਤੇ ਦੇਖ ਆਪਣੇ ਸਿੰਘ ਕਿੱਥੇ ਖੜ੍ਹੇ ਆ। ਮੈਂ ਸੋਚਿਆ ਗੁਰੂ ਸਾਹਿਬ ਦੇ ਲਾਗੇ ਖੜ੍ਹੇ ਹੋਣੇ ਆ। ਉਹਨੇ ਸੁਰਤੀ ਲਾਈ ਅਤੇ ਦੇਖਿਆ ਤਾਂ ਮੈਨੂੰ ਕਹਿੰਦੀ ਕਿ ਆਪਣੇ ਜਿਹੜਾ ਬਾਹਰਲਾ ਗੇਟ ਨਹੀਂ ਆ, ਉਹਦੇ ਲਾਗੇ ਸਿੰਘ ਖੜ੍ਹੇ, ਇੱਕ ਉੱਧਰ ਖੜ੍ਹਾ ਇੱਕ ਉੱਧਰ ਖੜ੍ਹਾ ਆ। ਮੈਨੂੰ ਨਾ ਆਪਣੇ ਆਪ ਨੂੰ ਬੜਾ ਫੀਲ ਹੋਇਆ। ਮੈਂ ਕਿਹਾ ਗੁਰੂ ਪਾਤਸ਼ਾਹ ਸਾਡੀਆਂ ਕਰਤੂਤਾਂ ਸਾਡੇ ਕੰਮ ਤਾਂ ਇੱਦਾਂ ਦੇ ਹੈ ਨਹੀਂ ਆ, ਜਿਹੜੇ ਤੁਸੀਂ ਆਪਣੇ ਮਤਲਬ ਕਿ ਸਿੰਘ ਲਾਏ ਹੋਏ ਆ ਸਾਡੀ ਸੇਵਾ ਦੇ ਵਿੱਚ। ਗੁਰੂ ਪਾਤਸ਼ਾਹ ਮੈਨੂੰ ਠੀਕ ਨਹੀਂ ਲੱਗਦਾ। ਅਤੇ ਮੈਂ ਉਦਾਂ ਹੀ ਉਹਨੂੰ ਕਿਹਾ ਕਿ ਜਾਂ ਗੁਰੂ ਸਾਹਿਬ ਨੂੰ ਕਹਿ ਕੇ ਆ, ਗੁਰੂ ਪਾਤਸ਼ਾਹ ਨੂੰ ਕਹਿਣ ਕਿ ਵਾਹਿਗੁਰੂ ਜੀ ਜਿਹੜੇ ਸਿੰਘ ਬਾਹਰ ਗੇਟ 'ਤੇ ਖੜ੍ਹੇ ਆ ਨਾ, ਉਹਨਾਂ ਨੂੰ ਕਹੋ ਕਿ ਆਣ ਕੇ ਅੰਦਰ ਗੁਰੂ ਸਾਹਿਬ ਦੇ ਲਾਗੇ ਬੈਠ ਜਾਣ। ਐਵੇਂ ਗਈ ਅਤੇ ਗੁਰੂ ਸਾਹਿਬ ਨੂੰ ਕਹਿ ਹੀ ਸਿੰਘ ਅੰਦਰ ਆਣ ਕੇ ਬੈਠ ਗਏ। ਇੱਦਾਂ ਨਾ ਵਾਹਿਗੁਰੂ ਚੱਲਦਾ ਰਿਹਾ ਚੱਲਦਾ ਰਿਹਾ। 8 ਦਿਨ ਉਹ ਜਿਹੜੇ ਮੇਰੀ ਜ਼ਿੰਦਗੀ ਦੇ ਸੀ ਨਾ, ਮੈਨੂੰ ਹਾਲੇ ਵੀ ਨਹੀਂ ਭੁੱਲਦੇ। ਦਰਸ਼ਨ ਉਹਨੂੰ ਹੋਏ ਸੀ ਵਾਹਿਗੁਰੂ, ਪਰ ਮੈਨੂੰ ਪੂਰਾ ਫੀਲ ਹੋਇਆ ਕਿ 8 ਦਿਨ ਮੈਂ ਸੱਚਖੰਡ ਰਿਹਾ ਹਾਂ। ਸ਼ਾਇਦ ਅੱਗੇ ਵੀ ਵੀਰ ਜੀ ਨੇ ਵੀ ਸ਼ਾਇਦ ਕਥਾ ਦੇ ਵਿੱਚ ਗੱਲ ਕੀਤੀ ਆ, ਪਰ ਮੈਨੂੰ ਇੱਦਾਂ ਲੱਗਾ ਕਿ ਉਹ ਜਿਹੜੇ 8 ਦਿਨ ਸੀ ਨਾ ਮੇਰੀ, ਉਹੀ ਜ਼ਿੰਦਗੀ ਸੀ। ਚਲੋ ਹੋਰ ਤਾਂ ਕੋਈ ਮੰਗ ਨਹੀਂ ਹੈ, ਪਰ ਮੈਂ ਅੱਜ ਵੀ ਜਦੋਂ ਵੀ ਅਰਦਾਸ ਕਰਦਾ ਨਾ ਕਿ ਗੁਰੂ ਪਾਤਸ਼ਾਹ ਮੇਰੇ ਉਹ 8 ਦਿਨ ਮੋੜ ਦਿਉ ਦੁਬਾਰਾ। ਹੋਰ ਵੀ ਗੁਰੂ ਪਾਤਸ਼ਾਹ ਨਾਲ ਮੈਂ ਬੜੀਆਂ ਗੱਲਾਂ ਕੀਤੀਆਂ। ਪਤਾ ਨਹੀਂ ਸ਼ੁਰੂ ਤੋਂ ਵਾਹਿਗੁਰੂ ਮੈਂ ਹੋਰ ਨਾ ਆਪਣੇ ਲਈ ਕਦੀ ਕੁਛ ਨਹੀਂ ਮੰਗਿਆ। ਮੈਂ ਨਾ ਉਦਣ ਐਵੇਂ ਰਾਤ, ਫਿਰ ਅਗਲੇ ਦਿਨ ਲੰਮੇ ਪੈਣ ਤੋਂ ਪਹਿਲਾਂ ਨਾ ਮੈਂ ਉਹਨੂੰ ਕਿਹਾ ਕਿ ਚਲੋ ਗੁਰੂ ਸਾਹਿਬ ਨੂੰ ਬੁਲਾ, ਗੱਲਬਾਤ ਕਰਦੇ ਹਾਂ। ਪਰ ਮੈਂ ਬੁਲਾਇਆ ਤਾਂ ਗੁਰੂ ਸਾਹਿਬ ਆਏ, ਫਤਿਹ ਬੁਲਾਈ, ਪਰ ਮੇਰੇ ਤੋਂ ਅੱਗੇ ਕੋਈ ਗੱਲ ਨਹੀਂ ਹੋਈ। ਫਿਰ ਮੈਂ ਗੁਰੂ ਸਾਹਿਬ ਨੂੰ ਕਿਹਾ, ਮੈਂ ਕਿਹਾ ਗੁਰੂ ਸਾਹਿਬ ਜੀ ਇੱਕ ਬੇਨਤੀ ਆ, ਕਹਿੰਦੇ ਬੋਲੋ। ਮੈਂ ਕਿਹਾ ਵੀ ਹਰਵਿੰਦਰ ਵੀਰ ਜੀ ਦੇ ਬਖਸ਼ਿਸ਼ ਕਰ ਦਿਓ, ਮਤਲਬ ਕਿ ਉਹਨਾਂ ਦੇ ਰਾਹੀਂ ਤੁਸੀਂ ਇੰਨਾ ਸਾਰੀ ਸੰਗਤ ਨੂੰ ਸਮਝਾ ਰਹੇ ਹਾਂ। ਅਤੇ ਇੱਕ ਇਹਨਾਂ ਦਾ ਗਿਆ ਤਾਂ ਇੱਕ ਕਿਹਾ ਸੀ ਸਿਮਰਨ ਦੀ ਮੰਮੀ ਦਾ, ਉਹਨਾਂ ਦੇ ਉਦੋਂ ਬਖਸ਼ਿਸ਼ ਹੋਈ ਸੀ ਨਵੀਂ ਨਵੀਂ। ਅਤੇ ਗੁਰੂ ਸਾਹਿਬ ਕਹਿੰਦੇ ਸੀ ਕੋਈ ਨਹੀਂ ਕਰ ਦਾਂਗੇ। ਮੈਂ ਇਹਨਾਂ ਦੋਵਾਂ ਦੀ ਅਰਦਾਸ ਜ਼ਰੂਰ ਕਰਾਈ ਕਿ ਮੈਂ ਕਿਹਾ ਗੁਰੂ ਸਾਹਿਬ ਜੀ ਇਹਨਾਂ ਨੂੰ ਬਖਸ਼ਿਸ਼ ਕਰੋ ਹੋਰ ਇਹਨਾਂ 'ਤੇ। ਕਹਿੰਦੇ ਕਿ ਠੀਕ ਆ, ਇੰਨਾ ਕਹਿ ਕੇ ਤਾਂ ਚਲੇ ਗਏ। ਵਾਹਿਗੁਰੂ ਇੰਨੀ ਬਖਸ਼ਿਸ਼ ਸੀ ਕਿ ਉਹ 24 ਘੰਟਿਆਂ ਦੇ ਵਿੱਚ ਉਹਨਾਂ 3 ਜਾਂ 4 ਘੰਟੇ ਇੱਥੇ ਆਉਂਦੀ ਸੀ, ਬਾਕੀ 20-21 ਘੰਟੇ ਸੱਚਖੰਡ ਹੀ ਰਹਿੰਦੀ ਸੀ। ਉਹ ਮਤਲਬ ਕਿ ਆ ਕੇ ਤੇ ਮਤਲਬ ਜਿਹੜੇ ਘਰ 'ਚ ਰਹਿੰਦੇ ਹਨ ਅਸੀਂ, ਉਹ ਘਰ ਨੂੰ ਕਹਿੰਦੀ ਸੀ ਘਰ ਮੈਨੂੰ ਹੋਰ ਤਰ੍ਹਾਂ ਦਾ ਲੱਗਦਾ ਆ, ਮਤਲਬ ਇਹ ਉਹ ਘਰ ਨਹੀਂ ਆ ਜਿੱਥੇ ਮੈਂ ਜਾ ਕੇ ਦੇਖ ਕੇ ਬੈਠ ਕੇ ਆਨੰਦ ਨੂੰ ਮਾਣ ਕੇ ਆਉਂਦੀ ਹਾਂ ਨਾ, ਅਸਲ ਘਰ ਉਹ ਆ। ਅਤੇ ਮਤਲਬ ਕਿ ਆਪਾਂ ਛੇਤੀ ਜਾਣਾ ਆ, ਅਰਦਾਸ ਕਰੋ ਉੱਥੇ ਜਾਣਾ ਆ। ਇਹ ਘਰ ਮੈਨੂੰ ਕਹਿੰਦੀ ਫਿੱਕਾ ਫਿੱਕਾ ਲੱਗਦਾ ਆ, ਹੋਰ ਤਰ੍ਹਾਂ ਦਾ ਲੱਗਦਾ ਆ। ਚਲੋ ਮੈਂ ਕਿਹਾ ਵੀ ਠੀਕ ਆ, ਹੁਣ ਤੇਰੇ ਦੇ ਤਾਂ ਮੈਂ ਕਿਹਾ ਬਖਸ਼ਿਸ਼ ਹੋਈ ਆ, ਤੂੰ ਦੇਖਿਆ ਆ, ਹੁਣ ਜਿੰਨਾ ਚਿਰ ਮੈਂ ਦੇਖਿਆ ਨਹੀਂ ਮੈਂ ਕਿੱਦਾਂ ਕਹਿ ਦਾਂ। ਮੈਂ ਕਿਹਾ ਜਾਂ ਮੈਨੂੰ ਵੀ ਗੁਰੂ ਸਾਹਿਬ ਦਿਖਾਉਣ,
ਇੱਕ ਸ਼ੁਰੂ ਤੋਂ ਆਦਤ ਇਹ ਵੀ ਰਹੀ ਕਿ ਜਿੰਨਾ ਚਿਰ ਗੁਰਸਬਦ ਦਿਖਾਉਣ ਨਾ ਕੁਛ ਓਨਾ ਚਿਰ ਤੁਹਾਨੂੰ ਵੀ ਪਤਾ ਕਿ ਮਨ ਨਹੀਂ ਹੁੰਦਾ ਦੇਖਾ ਦੇਖੀ ਗੱਲ ਨੂੰ ਬੰਦਾ ਕਿਉਂਕਿ ਅਸੀਂ ਢੀਠ ਹੀ ਇੰਨੇ ਹਾਂ ਮਤਲਬ ਗਿਆਨਤਾ ਹੀ ਇੰਨੀ ਆ ਸਾਡੇ 'ਚ ਕਿਸੇ ਵੇਲੇ ਗੁਰੂ ਸਾਹਿਬ ਨਾਲ ਵੀ ਐਵੇਂ ਮਤਲਬ ਕਿ ਖਾਮ ਖਾਈ ਪੰਗਾ ਲੈ ਬੈਠਦੇ ਹਾਂ ਕਿ ਗੁਰੂ ਪਾਤਸ਼ਾਹ ਸਾਨੂੰ ਦਿਖਾਓ ਕੁਛ ਹਾਲਾਂਕਿ ਉਹ ਸਾਰੀਆਂ ਚੀਜ਼ਾਂ ਹੁੰਦੀਆਂ ਆ ਪਰ ਸਾਡਾ ਮਨ ਮੰਨਣ ਨੂੰ ਨਹੀਂ ਤਿਆਰ ਹੁੰਦਾ ਚਲੋ ਮੈਂ ਕਿਹਾ ਵੀ ਗੁਰੂ ਸਾਹਿਬ ਕਿਰਪਾ ਕਰਨਗੇ ਅਤੇ ਉਸ ਤੋਂ ਬਾਅਦ ਕੀ ਹੋਇਆ ਕਿ ਬੜੀਆਂ ਗੱਲਾਂ ਨਾ ਉਹਨੂੰ ਵੀ ਮੈਂ ਪੁੱਛੀਆਂ ਇਸ ਤਰ੍ਹਾਂ ਹੀ ਗੁਰੂ ਸਾਹਿਬ ਦੇ ਬਾਰੇ ਸਿੰਘਾਂ ਨੂੰ ਬੁਲਾਉਣਾ ਸਿੰਘਾਂ ਨੇ ਵੀ ਉਸੇ ਵੇਲੇ ਆ ਜਾਣਾ ਗੱਲਬਾਤ ਕਰਨੀ ਬੜਾ ਵਧੀਆ ਲੱਗਦਾ ਸੀ ਮੈਨੂੰ ਉਹ 8 ਦਿਨ ਨਾ ਮੈਂ ਫਿਰ ਕਹਿੰਦਾ ਕਿ ਮੇਰੀ ਜ਼ਿੰਦਗੀ ਦੇ ਉਹ 8 ਦਿਨ ਹੀ ਭੁੱਲਦੇ ਨਹੀਂ ਆ ਮੈਨੂੰ ਹਾਲੇ ਤੱਕ ਨਹੀਂ ਭੁੱਲਦੇ ਉਸ ਤੋਂ ਬਾਅਦ ਕੀ ਹੋਇਆ ਕਿ ਨੋਨੇ ਨਾ ਜੈਸਮੀਨ ਕੇ ਘਰ ਸਮਾਗਮ ਸੀਗਾ ਅਗਲੇ ਹਫ਼ਤੇ ਹੀ ਮਤਲਬ ਪਹਿਲੇ ਹਫ਼ਤੇ ਭਾਈ ਸਾਹਿਬ ਦੇ ਘਰ ਜੋ ਬਖਸ਼ਿਸ਼ ਹੋਈ ਐਤਵਾਰ ਉਸ ਤੋਂ ਬਾਅਦ ਸ਼ੁੱਕਰਵਾਰ ਸ਼ੁਰੂ ਹੋਣਾ ਸੀ ਜੈਸਮੀਨ ਕੇ ਘਰ ਸਮਾਗਮ ਚਲੋ ਬੜੀ ਕਿਰਪਾ ਭਾਈ ਸਾਹਿਬ ਇੱਥੇ ਵੀ ਆਏ ਗਗਨ ਦੇ ਨਾਲ ਇੱਥੇ ਵੀ ਗੱਲਬਾਤ ਕੀਤੀ ਉਹਨਾਂ ਨੇ ਗੁਰੂ ਸਾਹਿਬ ਨੂੰ ਬੁਲਾ ਕੇ ਸਮਾਗਮ 'ਚ ਵੀ ਉਹ ਕੀ ਹੋਇਆ ਕਿ ਸ਼ਨੀਵਾਰ ਪਤਾ ਨਹੀਂ ਕੋਈ ਉਹਨੂੰ ਨਾ ਜਿਵੇਂ ਮਾਇਆ ਨੇ ਟਵਲੀ ਮਾਰਤੀ ਕਿਉਂਕਿ ਜਿੰਨਾ ਚਿਰ ਸਾਨੂੰ ਬਾਣੀ ਦੀ ਸੋਝੀ ਨਹੀਂ ਨਾ ਬਾਣੀ ਦਾ ਗਿਆਨ ਨਹੀਂ ਨਾ ਭਾਵੇਂ ਦਰਸ਼ਨ ਹੁੰਦੇ ਵੀ ਆ ਨਾ ਉਹ ਟੁੱਟ ਜਾਣਗੇ ਬੰਦੇ ਨੂੰ ਬਾਣੀ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਆ ਅਤੇ ਉਹ ਕੀ ਹੋਇਆ ਕਿ ਇੱਧਰ ਹੀ ਮਾਇਆ ਪਈ ਉਹਨੂੰ ਥੋੜ੍ਹਾ ਜਿਹਾ ਗੁੱਸਾ ਆ ਗਿਆ ਅਤੇ ਗੁਰੂ ਸਾਹਿਬ ਚਲੇ ਗਏ ਉਹਦੀ ਸੁਰਤੀ ਲੱਗਣੋਂ ਹਟ ਗਈ ਉਦੋਂ ਹੀ ਸ਼ਨੀਵਾਰ ਰਾਤ ਅਤੇ ਮੈਨੂੰ ਨਹੀਂ ਪਤਾ ਇਸ ਗੱਲ ਦਾ ਅਸੀਂ ਘਰ ਆ ਗਏ ਸਮਾਗਮ ਤੋਂ ਸ਼ਨੀਵਾਰ ਰਾਤ ਅਤੇ ਮੈਂ ਫਿਰ ਰੋਜ਼ ਦੀ ਤਰ੍ਹਾਂ ਉਹਨਾਂ ਨੂੰ ਕਿਹਾ ਬੜੇ ਚਾਅ ਨਾਲ ਮੈਂ ਕਿਹਾ ਚੱਲ ਸੁਰਤੀ ਲਾ ਦੇ ਆਪਾਂ ਸਿੰਘਾਂ ਨਾਲ ਗੱਲਬਾਤ ਕਰਦੇ ਹਾਂ ਫਿਰ ਅਤੇ ਉਹਨੇ ਸੁਰਤੀ ਲਾਵੇ ਅਤੇ ਲੱਗੇ ਨਾ ਮੈਂ ਕਿਹਾ ਵੀ ਚੱਲ ਫਿਰ ਲਾ ਕੋਈ ਨਹੀਂ ਆ ਉਹਨੇ ਫਿਰ ਕੋਸ਼ਿਸ਼ ਕੀਤੀ ਫਿਰ ਨਾ ਲੱਗੀ ਕਹਿੰਦੀ ਨਹੀਂ ਮੇਰਾ ਮਨ ਨਹੀਂ ਟਿਕਦਾ ਕਿਉਂਕਿ ਉਹ ਗੁੱਸੇ 'ਚ ਪਹਿਲਾਂ ਹੀ ਆ ਗਈ ਸੀ ਅਤੇ ਉਹ ਸਾਰੀ ਜਿਹੜੀ ਬਖਸ਼ਿਸ਼ ਸੀ ਨਾ ਉਹ ਟੁੱਟ ਚੁੱਕੀ ਸੀ ਮੈਂ ਕਿਹਾ ਵੀ ਕਿਉਂ ਨਹੀਂ ਲੱਗਦੀ ਫਿਰ ਉਹਨੇ ਮੈਨੂੰ ਗੱਲ ਦੱਸੀ ਕਿ ਇਸ ਤਰ੍ਹਾਂ ਆ ਵੱਧ ਘੱਟ ਬੋਲ ਹੋ ਗਿਆ ਮੈਨੂੰ ਮੰਮੀ ਨੂੰ ਇਸ ਤਰ੍ਹਾਂ ਉਸ ਤਰ੍ਹਾਂ ਦੇ ਗੱਲਬਾਤ ਹੋ ਗਈ ਆ ਅਤੇ ਸੁਰਤੀ ਨਹੀਂ ਲੱਗਦੀ ਹੁਣ ਚਲੋ ਮੈਂ ਗੁਰੂ ਸਾਹਿਬ ਨੂੰ ਕਿਹਾ ਮੈਂ ਕਿਹਾ ਗੁਰੂ ਸਾਹਿਬ ਜੀ ਨਹੀਂ ਆਓ ਤੁਸੀਂ ਕਿਰਪਾ ਕਰੋ ਬਖਸ਼ਿਸ਼ ਕਰੋ ਹੁਣ ਦੇਖੋ ਇੱਕ ਵਾਰੀ ਗੁਰੂ ਸਾਹਿਬ ਗਏ ਹੋਣ ਬਖਸ਼ਿਸ਼ ਟੁੱਟੀ ਹੋਏ ਮੈਂ ਇੰਨਾ ਹੀ ਕਿਹਾ ਵਾਹਿਗੁਰੂ ਫੇਰ ਗੁਰੂ ਸਾਹਿਬ ਨੂੰ ਗੁਰੂ ਸਾਹਿਬ ਦਾ ਪ੍ਰਕਾਸ਼ ਹੀ ਘਰੇ ਗੁਰੂ ਸਾਹਿਬ ਦੇ ਪ੍ਰਕਾਸ਼ ਦੇ ਲਾਗੇ ਬੈਠੇ ਹਾਂ ਅਤੇ ਗੁਰੂ ਸਾਹਿਬ ਨਾ ਇੱਕਦਮ ਹੀ ਕੀ ਹੋਇਆ ਕਿ ਉਹ ਪਿੱਛੇ ਡਿੱਗ ਗਈ ਫੇਰ ਮੈਨੂੰ ਫਿਰ ਬੜਾ ਚਾਅ ਆ ਕੇ ਮੈਂ ਕਿਹਾ ਫਿਰ ਸੁਰਤੀ ਲੱਗ ਗਈ ਇਹਦੀ ਚਲੋ ਟਿਕੀ ਰਹੀ ਫਿਰ ਉੱਠੀ ਅਤੇ ਕਹਿੰਦੀ ਪ੍ਰਕਾਸ਼ ਹੋਇਆ ਹੈ ਗੁਰੂ ਸਾਹਿਬ ਆਏ ਸੀ ਫਿਰ ਮੈਨੂੰ ਫਿਰ ਬੜਾ ਚਾਅ ਮੈਂ ਕਿਹਾ ਚਲੋ ਠੀਕ ਆ ਅਗਲੇ ਦਿਨ ਸਮਾਗਮ 'ਤੇ ਆਏ ਅਤੇ ਉਹ ਫਿਰ ਨਾ ਉਹਦੀ ਸੁਰਤੀ ਲੱਗੀ ਸਮਾਗਮ ਤੋਂ ਬਾਅਦ ਐਤਵਾਰ ਜਦੋਂ ਸਮਾਪਤੀ ਹੋਈ ਫਿਰ ਘਰੇ ਗਏ ਘਰ ਜਾ ਕੇ ਉਹ ਕਹਿੰਦੀ ਕਿ ਨਹੀਂ ਸੁਰਤੀ ਨਹੀਂ ਲੱਗਦੀ ਮੇਰਾ ਮਨ ਨਹੀਂ ਟਿਕਦਾ ਅਤੇ ਮੈਂ ਕਿਹਾ ਠੀਕ ਆ ਮੈਂ ਨਾ ਇੱਦਾਂ ਹੀ ਗੁਰੂ ਸਾਹਿਬ ਨੂੰ ਕਿਹਾ ਮੈਂ ਕਿਹਾ ਗੁਰੂ ਪਾਤਸ਼ਾਹ ਕਿਰਪਾ ਕਰੋ ਸੁਰਤੀ ਲਵਾ ਦਿਓ ਫਿਰ ਗਗਨ ਦੀ ਅਤੇ ਉਹ ਲੱਗੀ ਨਾ ਮੈਨੂੰ ਨਾ ਅੰਦਰੇ ਅੰਦਰ ਬੜਾ ਫੀਲ ਹੋਇਆ ਮੈਂ ਕਿਹਾ ਗੁਰੂ ਪਾਤਸ਼ਾਹ ਮਤਲਬ ਕਿ ਮੈਂ ਕਿਹਾ ਤੁਹਾਡਾ ਮੇਰੇ ਨਾਲ ਇੰਨਾ ਹੀ ਪਿਆਰ ਸੀ ਵਾਹਿਗੁਰੂ ਮਤਲਬ ਜਾਣ ਤੋਂ ਪਹਿਲਾਂ ਮੈਂ ਕਿਹਾ ਇੱਕ ਵਾਰੀ ਦੱਸ ਕੇ ਤਾਂ ਜਾਂਦੇ ਮੈਨੂੰ ਮੈਂ ਨਾ ਇੱਦਾਂ ਹੀ ਗੁਰੂ ਸਾਹਿਬ ਦਾ ਪੀੜਾ ਸੀ ਅਤੇ ਪੀੜੇ ਦਾ ਪਾਵਾ ਫੜ ਕੇ ਨਾ ਬੜਾ ਰੋਇਆ ਬੜਾ ਰੋਇਆ ਗੁਰੂ ਸਾਹਿਬ ਦੇ ਕੋਲ ਘੱਟੋ ਘੱਟ 1.5-2 ਘੰਟੇ ਮੈਂ ਰੋਂਦਾ ਰਿਹਾ ਇਸ ਤਰ੍ਹਾਂ ਹੀ ਗੁਰੂ ਸਾਹਿਬ ਫੇਰ ਆ ਗਏ ਗੁਰੂ ਸਾਹਿਬ ਨੇ ਆ ਕੇ ਨਾ ਗਗਨ ਨੂੰ ਇੱਕ ਗੱਲ ਕਹੀ ਕਹਿੰਦੀ ਕਿ ਕਹਿੰਦੇ ਗੁਰੂ ਸਾਹਿਬ ਕਹਿੰਦੇ ਕਿ ਸਿੰਘ ਨੂੰ ਕਹਿ ਕੇ ਸਾਡਾ ਪਿਆਰ ਬਹੁਤ ਆ ਉਹਦੇ ਨਾਲ
ਪਰ ਉਹਨੂੰ ਕਹਿ ਕੇ ਰੋਏ ਨਾ। ਸਭ ਕਹਿੰਦੇ ਕਿ ਸਾਡਾ ਨਾ ਪਿਆਰ ਬਹੁਤ ਆ ਸਿੱਖ ਦੇ ਨਾਲ, ਤੇ ਉਹਨੂੰ ਕਹਿ ਕੇ ਰੋਏ ਨਾ। ਸਾਡੇ ਕੋਲ ਰੋਂਦਾ ਨਾ ਜਦੋਂ ਦੇਖਿਆ ਨਹੀਂ ਜਾਂਦਾ। ਉਸ ਤੋਂ ਬਾਅਦ ਫਤਿਹ ਬੁਲਾ ਕੇ ਇਹਦੇ ਗੁਰੂ ਸਾਹਿਬ ਚਲੇ ਗਏ। ਬਸ ਵਾਹਿਗੁਰੂ ਉਸ ਤੋਂ ਬਾਅਦ ਅੱਜ ਤੱਕ ਲੱਭਦੇ ਹੀ ਪਏ। ਅੱਜ ਤੱਕ ਗੁਰੂ ਸਾਹਿਬ ਨੂੰ ਲੱਭੀ ਜਾ ਰਹੇ ਹਾਂ ਕਿ ਫੇਰ ਅੱਜ ਬੜੀ ਬਖਸ਼ਿਸ਼ ਕੀਤੀ ਗੁਰੂ ਪਾਤਸ਼ਾਹ ਨੇ। ਪਰ ਉਹ 8 ਦਿਨ ਜਿਹੜੇ ਸੀ ਨਾ ਜ਼ਿੰਦਗੀ ਦੇ ਵਾਹਿਗੁਰੂ ਉਹ ਨਹੀਂ ਭੁੱਲਦੇ। ਪਰ ਉਹ ਮੈਨੂੰ ਜੋੜ ਇੰਨਾ ਗਏ ਨਾ, ਇੰਨਾ ਜੋੜ ਗਿਆ ਬਸ, ਕਿ ਹੁਣ ਭਾਵੇਂ ਜਿਵੇਂ ਪਹਿਲਾਂ ਬਾਬਿਆਂ ਬੂਬਿਆਂ ਦੇ ਘਰ ਸਿਵਾਣਿਆਂ ਦੇ ਚੱਕਰਾਂ 'ਚ ਬੜੇ ਸੀ, ਹੁਣ ਭਾਵੇਂ ਕੋਈ ਧਰਤੀ ਪਾੜ ਕੇ ਵੀ ਥੱਲਿਓ ਨਿਕਲਾ ਇਹਨਾਂ ਕਿ ਮੈਂ ਰੱਬ ਹਾਂ। ਕਿਉਂਕਿ ਹਰਪ੍ਰੀਤ ਸਿੰਘ ਦਾ ਪਿਆਰ ਇੰਨਾ ਗੁਰੂ ਸਾਹਿਬ ਦੇ ਨਾਲ, ਹੁਣ ਨਹੀਂ ਮੰਨਦਾ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਗੈਰ ਵੀ ਕੋਈ ਰੱਬ ਹੈਗਾ ਆ। ਹੁਣ ਸਾਰੀ ਸੰਗਤ ਨੇ ਗੱਲ ਤਾਂ ਸੁਣ ਲਈ ਹੈ, ਪਰ ਇਹ ਅਰਦਾਸ ਜ਼ਰੂਰ ਕਰਿਓ ਸਾਰੇ ਜਣੇ ਕਿ ਉਹ 8 ਦਿਨ ਮੋੜ ਦੇਣ। ਤਾਂ ਗੁਰੂ ਸਾਹਿਬ ਫਤਿਹ ਬੁਲਾ ਕੇ ਗਏ ਸੀ, ਦੁਬਾਰਾ ਆਉਣ ਫੇਰ ਆ ਕੇ ਮਿਲਣ, ਗੱਲ ਨਾ ਲਾਉਣ ਇੱਕ ਵਾਰੀ। ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਵਾਹਿਗੁਰੂ ਜੀ, ਸੇਵਾ ਵੀ ਲੈ ਰਹੇ ਆ ਗੁਰੂ ਪਾਤਸ਼ਾਹ, ਬਹੁਤ ਆਨੰਦ ਆ। ਪਰ ਇੱਕ ਗੱਲ ਆ, ਮਤਲਬ ਦੁੱਖ ਨਹੀਂ ਆ, ਕਿਉਂਕਿ ਉਹ ਜਿਹੜਾ ਵਿਛੋੜਾ ਸੀ ਨਾ, ਮੈਂ ਦੇਖ ਲਿਆ ਕਿ ਕਿੰਨਾ ਔਖਾ ਹੁੰਦਾ ਆ। ਕੋਈ ਘਰ ਦਾ ਜੀ ਜਾਂਦਾ ਆ ਨਾ, ਉਹਦੀ ਨਹੀਂ ਕੋਈ ਪਰਵਾਹ, ਕੋਈ ਚੱਕਰ ਨਹੀਂ ਆ, ਜਾਣਾ ਆ, ਸਭ ਨੇ ਜਾਣਾ ਆ। ਪਰ ਜਦੋਂ ਗੁਰੂ ਸਾਹਿਬ ਐਵੇਂ ਛੱਡ ਕੇ ਜਾਂਦੇ ਆ ਨਾ, ਵਿਛੋੜੇ ਦਾ ਦੁੱਖ ਵਾਹਿਗੁਰੂ ਮੈਂ ਬਹੁਤ ਨੇੜੇ ਤੋਂ ਦੇਖਿਆ ਆ। ਮੈਨੂੰ ਕਿੰਨੇ ਦਿਨ ਰੋਟੀ ਨਹੀਂ ਚੰਗੀ ਲੱਗੀ, ਪਰ ਉਸ ਤੋਂ ਬਾਅਦ ਵਾਹਿਗੁਰੂ ਮੇਰੀ ਅਰਦਾਸ ਵੀ ਬਦਲ ਗਈ ਸੀ ਗੁਰੂ ਸਾਹਿਬ ਦੇ ਸਾਹਮਣੇ ਕਿ ਗੁਰੂ ਪਾਤਸ਼ਾਹ ਨਹੀਂ, ਮਤਲਬ ਕਿ ਸੱਚਖੰਡ ਦਾ ਤੁਸੀਂ ਲੈ ਕੇ ਹੀ ਆਉਣਾ ਆ। ਪਰ ਇਵੇਂ ਨਹੀਂ ਕਿ ਇੱਕ ਵਾਰੀ ਮਿਲ ਗਏ ਦੁਬਾਰਾ ਟੁੱਟਣਾ ਆ, ਟੁੱਟਣਾ ਨਹੀਂ ਆ ਦੁਬਾਰਾ। ਭਾਵੇਂ ਹਾਂ ਹੁਣ ਵਾਹਿਗੁਰੂ 2-4 ਸਾਲ ਲੇਟ ਕਰ ਲਈ, ਕੋਈ ਗੱਲ ਨਹੀਂ ਆ, 2-4 ਸਾਲਾਂ ਦੀ ਕੋਈ ਗੱਲ ਨਹੀਂ ਆ। ਪਰ ਜਦੋਂ ਬੰਦਾ ਮਿਲ ਕੇ ਟੁੱਟਦਾ ਆ ਨਾ, ਉਹ ਜਿਹੜਾ ਵਿਛੋੜਾ ਹੈ ਨਾ, ਉਹ ਨਹੀਂ ਸਿਆ ਜਾਂਦਾ, ਉਹ ਬਹੁਤ ਔਖਾ ਆ। ਅੱਜ ਵੀ ਮੈਂ ਗੁਰੂ ਸਾਹਿਬ ਨੂੰ ਇਹ ਨਹੀਂ ਕਹਿੰਦਾ ਕਿ ਮੈਨੂੰ ਹੁਣੇ ਹੀ ਸੱਚਖੰਡ ਲੈ ਜਾਓ ਜਾਂ ਪ੍ਰਕਾਸ਼ ਹੋ ਜੇ, ਬਖਸ਼ਿਸ਼ ਹੋ ਜੇ, ਨਹੀਂ। ਗੁਰੂ ਪਾਤਸ਼ਾਹ ਪਹਿਲਾਂ ਮੈਨੂੰ ਤਿਆਰ ਕਰੋ, ਆਪਣੇ ਵਰਗਾਂ ਦਾ ਬਣਾਓ, ਆਪਣੇ ਉਹਦੇ ਵੀ ਗੁਣ ਬਖਸ਼ੋ, ਸਹਿਜ ਵੈਰਾਗ ਅਨਾਦ ਸਾਰੀਆਂ ਬਖਸ਼ਿਸ਼ਾਂ ਦੇ ਕੇ ਆਪਣੇ ਵਰਗਾ ਬਣਾਓ ਪਹਿਲਾਂ, ਕਿਉਂਕਿ ਜਦੋਂ ਤੁਹਾਡੇ ਵਰਗਾ ਬਣ ਗਿਆ ਫਿਰ ਤੁਸੀਂ ਮੈਨੂੰ ਛੱਡ ਕੇ ਨਹੀਂ ਜਾਓਗੇ। ਜਦੋਂ ਮੇਰੇ 'ਚ ਉੱਗਣ ਆ ਤੁਸੀਂ ਤਾਂ ਹੀ ਛੱਡ ਕੇ ਜਾਂਦੇ ਹਾਂ। ਸੋ ਵਾਹਿਗੁਰੂ, ਇਹ ਬਖਸ਼ਿਸ਼ ਦੀ ਖੇਡ ਹੈਗੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਲ ਰਹਿੰਦਾ ਹੁੰਦਾ ਸੀ ਕਿ ਪਤਾ ਨਹੀਂ ਕਿ ਗੁਰੂ ਪਾਤਸ਼ਾਹ ਸਾਡਾ ਇਹ ਸੇਵਾ 'ਚ ਪਾ ਰਹੇ ਆ ਕਿ ਕਿਵੇਂ ਆ। ਮਤਲਬ ਇਵੇਂ ਅੰਦਰੋਂ ਹੀ ਇੱਕ ਦਿਨ ਐਵੇਂ ਹੀ ਸਵਾਲ ਆ ਗਿਆ ਕਿ ਯਾਰ ਕਦੇ ਇੱਧਰ ਚਲੇ ਗਏ, ਕਦੇ ਉੱਧਰ ਚਲੇ ਗਏ। ਗੁਰੂ ਸਾਹਿਬ ਤਾਂ ਕਹਿੰਦੇ ਕਿ ਬੈਠ ਕੇ ਸਿਮਰਨ ਕਰੋ, ਸੁਰਤੀ ਲਾਓ। ਹਾਲਾਂਕਿ ਜਾਂਦੇ ਅਸੀਂ ਸੇਵਾ 'ਚ ਹੀ ਹਾਂ, ਸੇਵਾ ਤੋਂ ਬਗੈਰ ਕਦੀ ਕਿਸੇ ਪਾਸੇ ਗਏ ਹੀ ਨਹੀਂ ਹਾਂ। ਮਤਲਬ ਕਿ ਇੱਧਰ ਜਾਣਾ ਉੱਧਰ ਜਾਣਾ ਅਤੇ ਸਾਰਾ ਦਿਨ ਲੰਘ ਜਾਣਾ ਸੇਵਾ 'ਚ ਹੀ। ਅਤੇ ਮੈਨੂੰ ਇੱਦਾਂ ਲੱਗਾ ਕਿ ਟਾਈਮ ਤਾਂ ਨਹੀਂ ਕਿਤੇ ਵੇਸਟ ਹੋ ਰਿਹਾ। ਇੱਦਾਂ ਹੀ ਨਾ ਇੱਕ ਦਿਨ ਵਾਹਿਗੁਰੂ ਅੰਮ੍ਰਿਤ ਸੰਚਾਰ ਸੀ, ਅਤੇ
ਮੈਂ ਚੋਲਾ ਪਾ ਰਿਹਾ ਸੀ, ਵਰਦੀ ਪਾ ਰਿਹਾ ਸੀ। ਪਤਾ ਨਹੀਂ ਵਾਹਿਗੁਰੂ ਮੈਨੂੰ ਸਾਹਮਣੇ ਗੁਰੂ ਸਾਹਿਬ ਦਿਸੇ ਤਾਂ ਨਹੀਂ ਆ, ਨਾ ਅਜੇ ਤੱਕ ਦਿਸੇ ਹੀ ਆ। ਮੇਰੇ ਚੋਲੇ ਦੇ ਬਟਨ ਬੰਦ ਕੀਤੇ ਆ ਕਿਸੇ ਨੇ, ਅੰਦਰੋਂ ਹੀ ਆਵਾਜ਼ ਆਈ, ਉਹ ਮਤਲਬ ਕਿ ਸਾਹਮਣੇ ਹੀ ਆਵਾਜ਼ ਆਈ ਹੈ। ਮੈਂ ਪੂਰਾ ਫੀਲ ਕੀਤਾ, ਮਤਲਬ ਮਹਿਸੂਸ ਕੀਤਾ ਕਿ ਉਹ ਗੁਰੂ ਸਾਹਿਬ ਸੀਗੇ। ਗੁਰੂ ਸਾਹਿਬ ਨੇ ਚੋਲੇ ਦੇ ਬਟਨ ਬੰਦ ਕਰਕੇ ਅਤੇ ਮੈਨੂੰ ਮੋਢੇ 'ਤੇ ਹੱਥ ਰੱਖ ਕੇ ਅਤੇ ਕਹਿੰਦੇ ਕਿ ਅਸੀਂ ਵੀ ਧਰਤੀ ਦੇ ਵਿੱਚ ਰਹੇ ਹਾਂ, ਅਸੀਂ ਵੀ ਆਪਣੇ ਘਰ ਦੇ ਕੰਮ ਨਹੀਂ ਸੀ ਕਰਦੇ, ਸੇਵਾ ਹੀ ਕਰਦੇ ਸੀ, ਅਤੇ ਤੁਸੀਂ ਜੋ ਕਰ ਰਹੇ ਹੋ ਨਾ ਇਹ ਸੇਵਾ ਹੀ ਆ। ਉਦਣ ਬੜਾ ਵਰਾਗ ਚੱਲਿਆ। ਫਿਰ ਮੈਂ ਕਿਹਾ ਗੁਰੂ ਪਾਤਸ਼ਾਹ ਗਲਤੀ ਹੋ ਗਈ ਆ ਮੇਰੇ ਕੋਲੋਂ, ਮੈਨੂੰ ਇੱਦਾਂ ਸੋਚਣਾ ਨਹੀਂ ਸੀ ਚਾਹੀਦਾ। ਫਿਰ ਨਾ ਇੱਦਾਂ ਹੀ ਗੁਰੂ ਸਾਹਿਬ ਨੂੰ ਮੱਥਾ ਟੇਕਿਆ ਤਾਂ ਮੈਨੂੰ ਪੂਰਾ ਫੀਲ ਹੋਇਆ ਕਿ ਗੁਰੂ ਸਾਹਿਬ ਦੇ ਚਰਨਾਂ ਦੇ ਸਿਰ ਰੱਖਤਾ। ਗੁਰੂ ਸਾਹਿਬ ਨੇ ਚੌਕੇ ਦੇ ਗੱਲ ਨਾਲ ਲਾ ਲਿਆ, ਮਤਲਬ ਕਿ ਮੈਨੂੰ ਵਾਹਿਗੁਰੂ, ਮੈਂ ਇਹ ਨਹੀਂ ਕਹਿੰਦਾ ਕਿ ਗੁਰੂ ਸਾਹਿਬ ਦੇ ਦਰਸ਼ਨ ਹੋਏ ਆ, ਪਰ ਫੀਲ ਹੋਇਆ ਆ। ਮਤਲਬ ਕਿ ਜਾਂ ਕਹਿ ਲਓ ਕਿ ਮੈਨੂੰ ਅੱਗੇ ਦਿਸਿਆ ਕੁਛ ਨਹੀਂ ਹੈ, ਪੂਰਾ ਫੀਲ ਹੋਇਆ ਉਹਦਾ। ਫਿਰ ਇੱਕ ਬਖਸ਼ਿਸ਼ ਹੋਰ ਆ ਕਿ ਐਵੇਂ ਨਾ ਸੁਭਾਨਪੁਰ ਗੁਰੂ ਸਾਹਿਬ ਨੇ ਮਕਾਨ ਬਣਾ ਰਹੇ ਸੀ ਅਤੇ ਸੇਵਾ ਦਿੱਤੀ ਕਿ ਰੋਜ਼ ਮਿਸਤਰੀਆਂ ਨੂੰ ਲੈ ਕੇ ਜਾਣਾ ਹੈ ਉੱਥੇ, ਉੱਥੇ ਸੇਵਾ ਕਰਵਾਉਣੀ ਆ। ਪਿਛਲੇ ਸਿਆਲ ਦੀ ਗੱਲ ਆ, ਮੈਂ ਅਤੇ ਬਲਰਾਜ ਸਿੰਘ ਜਾਂਦੇ ਰਹੇ ਸੀ ਅਤੇ ਕੀ ਹੋਇਆ ਕਿ ਧੁੰਦ ਬੜੀ ਪੈਂਦੀ ਸੀ ਅਤੇ ਗੱਡੀ ਚਲਾਉਣੀ ਔਖੀ ਸੀ। ਰੋਜ਼ ਸਵੇਰੇ ਮਿਸਤਰੀਆਂ ਨੂੰ ਲੈ ਕੇ ਜਾਣਾ, ਸ਼ਾਮ ਨੂੰ ਲੈ ਕੇ ਆਉਣਾ ਵਾਪਸ, ਧੁੰਦ ਬਹੁਤ ਪੈ ਜਾਂਦੀ। ਧੁੰਦ ਦੇ ਕਾਰਨ ਗੱਡੀ ਰੋਜ਼ ਚਲਾ ਕੇ ਜਾਣੀ 60 ਕਿਲੋਮੀਟਰ ਅਤੇ 50-60 ਕਿਲੋਮੀਟਰ ਵਾਪਸ ਲੈ ਕੇ ਆਉਣੀ, ਅਤੇ ਉਹ ਅੱਖਾਂ ਦਰਦ ਕਰਨ ਲੱਗ ਪਈਆਂ। ਕੋਈ ਮਹੀਨਾ ਡੇਢ ਮਹੀਨਾ ਇੱਦਾਂ ਹੀ ਚੱਲਿਆ। ਇੱਦਾਂ ਹੀ ਨਾ ਮੈਂ ਸੁੱਤਾ ਰਾਤ ਅਤੇ ਮੇਰੀਆਂ ਅੱਖਾਂ ਬੜੀਆਂ ਦਰਦ ਕਰਨ, ਕਿਉਂਕਿ ਨਿਗਾਹ ਲਾ ਕੇ ਗੱਡੀ ਚਲਾਉਣੀ ਪੈਂਦੀ ਸੀ ਨਾ, ਅਤੇ ਮੈਂ ਨਾ ਇੱਦਾਂ ਹੀ ਅੱਖਾਂ ਬੜੀਆਂ ਦਰਦ ਕੀਤੀਆਂ। ਅਤੇ ਉੱਦਣ ਨਾ ਅੰਮ੍ਰਿਤ ਵੇਲੇ ਨਾ ਉੱਠਿਆ ਗਿਆ, ਉੱਦਣ ਨਾ ਵਾਹਿਗੁਰੂ ਪਤਾ ਨਹੀਂ ਕੀ ਹੋਇਆ, ਇੱਕ ਆਵਾਜ਼ ਆਈ ਅਤੇ ਕਹਿੰਦੇ ਕਿ ਉੱਠਿਆ ਨਹੀਂ ਅੱਜ। ਮੈਂ ਕਿਹਾ ਗੁਰੂ ਸਾਹਿਬ ਜੀ ਉੱਠਿਆ ਨਹੀਂ ਗਿਆ। ਮੈਂ ਕਿਹਾ ਗੁਰੂ ਪਾਤਸ਼ਾਹ ਜਿਹੜੀ ਸੇਵਾ ਤੁਸੀਂ ਦਿੱਤੀ ਆ ਗੱਡੀ ਚਲਾਉਣ ਦੀ, ਅਤੇ ਉਹ ਅੱਖਾਂ ਬੜੀਆਂ ਦਰਦ ਕਰਦੀ ਆ। ਇੱਦਾਂ ਨਾ ਇੱਕ ਹੱਥ ਆਇਆ ਵਾਹਿਗੁਰੂ ਇੰਜ ਕਰਕੇ ਅਤੇ ਮੇਰੀ ਅੱਖਾਂ 'ਤੇ ਫੇਰਤਾ, ਉਸ ਤੋਂ ਬਾਅਦ ਅੱਖਾਂ ਹੀ ਨਹੀਂ ਦਰਦ ਹੋਈਆਂ। ਪਤਾ ਨਹੀਂ ਕੀ ਖੇਡ ਆ ਵਾਹਿਗੁਰੂ ਦੀ। ਬਖਸ਼ਿਸ਼ ਵਾਹਿਗੁਰੂ, ਬਸ ਇਹੀ ਗੱਲਾਂ ਸੰਗਤ ਨਾਲ ਸਾਂਝ ਪਾਉਣੀ ਸੀ। ਵਾਹਿਗੁਰੂ ਅਰਦਾਸ ਜ਼ਰੂਰ ਕਰਿਓ, ਸਾਰੀ ਸੰਗਤ ਵੀ ਸਾਰੇ ਹੀ ਗੁਰਮੁਖ ਪਿਆਰੇ ਬੈਠੇ ਹਾਂ, ਗੁਰੂ ਸਾਹਿਬ ਤੁਹਾਡੀ ਨਹੀਂ ਮੋੜਦੇ ਅਰਦਾਸ, ਅਰਦਾਸ ਜ਼ਰੂਰ ਕਰਿਓ। ਇੱਕ ਤਾਂ ਸਵਾਸ ਸਵਾਸ ਸਿਮਰਨ, ਬਾਣੀ ਦੀ ਵਿਚਾਰ, ਅਤੇ ਗੁਰੂ ਪਾਤਸ਼ਾਹ ਆਪਣੇ ਵਰਗਾ ਜੀਵਨ ਬਣਾ ਕੇ ਅਤੇ ਆਪਣੇ ਘਰ ਨਾਲ ਲਾ ਕੇ ਸੱਚਖੰਡ ਲੈ ਜਾਣ, ਬਸ ਹੋਰ ਕੋਈ ਭੁੱਖ ਨਹੀਂ ਹੈ ਅੰਦਰ। ਬੜੀਆਂ ਬਖਸ਼ਿਸ਼ਾਂ ਦਿੱਤੀਆਂ ਗੁਰੂ ਸਾਹਿਬ ਨੇ, ਬਹੁਤ ਕੁਝ ਸਮਝਾਇਆ, ਬੜਾ ਕੁਝ ਸਿਖਾਇਆ ਆ। ਜਿਹੜੀ ਸੰਗਤ ਗੁਰੂ ਪਾਤਸ਼ਾਹ ਨੇ ਸਾਨੂੰ ਬਖਸ਼ੀ ਆ ਨਾ, ਬਹੁਤ ਉੱਚੀ ਆ, ਬਹੁਤ ਉੱਚੀ ਆ। ਅੱਜ ਤੱਕ ਸੁਣਦੇ ਹੀ ਆਏ ਆ ਪਹਿਲਾਂ, ਹੁਣ ਥੋੜੇ ਦਿਨਾਂ ਦੇ ਵਾਹਿਗੁਰੂ ਇਹ ਫੀਲ ਹੋਣ ਲੱਗਾ ਆ ਮੈਨੂੰ, ਮੇਰਾ ਅੰਦਰ ਆ ਨਾ, ਉਹ ਕਹਿੰਦਾ ਕਿ ਤੁਸੀਂ ਕਥਾ ਤਾਂ ਸੁਣ ਰਹੇ ਆ, ਬੜੀ ਕਥਾ ਸੁਣੀ ਆ, ਬੜੇ ਵਿਚਾਰ ਸੁਣੇ ਆ ਸੰਗਤ ਵਿੱਚੋਂ, ਪਤਾ ਨਹੀਂ ਮੇਰੇ ਅੰਦਰ ਦੀ ਉਹ ਭੁੱਖ ਬਣੀ ਆ ਕਿ ਗੁਰੂ ਪਾਤਸ਼ਾਹ ਕਿਰਪਾ ਕਰੋ। ਮਰਨ ਤੋਂ ਬਾਅਦ ਕਿਹਨੇ ਦੇਖਿਆ ਕਿ ਬਾਣੀ 'ਚ ਆਨੰਦ ਆ,
ਇਹ ਬਖਸ਼ਿਸ਼ ਕਰੋ ਕਿ ਸਾਨੂੰ ਜੀਂਦੇ ਜੀ ਅਸੀਂ ਬਾਣੀ ਨੂੰ ਜੀ ਸਕਾਂ। ਵਾਹਿਗੁਰੂ ਜੋ ਬਾਣੀ 'ਚ ਤੁਸੀਂ ਦੱਸਦੇ ਆ ਨਾ ਰੋਜ਼, ਮੈਨੂੰ ਜੀਂਦੇ ਜੀ ਜੀਣਾ ਚਾਹੁੰਦਾ ਹਾਂ, ਮਤਲਬ ਕਿ ਬਾਣੀ ਨੂੰ ਜੀਣਾ ਚਾਹੁੰਦਾ ਹਾਂ। ਜੋ ਤੁਸੀਂ ਬਾਣੀ 'ਚ ਦੱਸਦੇ ਆ ਨਾ ਕਿ ਇੰਨੇ ਸੁੱਖ ਆ, ਇੰਨਾ ਆਨੰਦ ਆ, ਅਤੇ ਗੁਰੂ ਪਾਤਸ਼ਾਹ ਮਰਨ ਤੋਂ ਬਾਅਦ ਕਿਹਨੂੰ ਦੱਸਾਂਗੇ ਆ ਕੇ? ਹੁਣ ਸਾਨੂੰ ਉਹ ਸੁੱਖ ਆਨੰਦ ਅੰਦਰੋਂ ਲੈਵਲ ਹੀ ਇੱਦਾਂ ਦਾ ਕਰ ਦਿਓ ਕਿ ਸਾਹਮਣੇ ਵਾਲਾ ਬੰਦਾ ਗੁਰੂ ਨਾਨਕ ਦਿਸ ਜੇ। ਗੁਰੂ ਨਾਨਕ ਦਿਸੂਗਾ ਤਾਂ ਆਪਣੇ ਆਪ ਹੀ ਉਹਦੇ ਜੋੜੇ ਮੱਥੇ ਨੂੰ ਲੱਗਣਗੇ, ਆਪਣੇ ਆਪ ਹੀ ਉਹਦੀ ਚਰਨ ਧੂੜ ਲੈਣ ਨੂੰ ਮਨ ਕਰੂਗਾ। ਸਾਨੂੰ ਗੁਰੂ ਨਾਨਕ ਹੀ ਨਹੀਂ ਦਿਸ ਰਿਹਾ ਵਾਹਿਗੁਰੂ, ਹਾਲੇ ਇਹ ਬਖਸ਼ਿਸ਼ ਜ਼ਰੂਰ ਕਰੋ, ਮਤਲਬ ਕਿ ਅਸੀਂ ਬਾਣੀ ਨੂੰ ਨਾ ਮੈਂ ਜੀ ਸਕਾਂ। ਜਿਵੇਂ ਬਾਣੀ 'ਚ ਤੁਸੀਂ ਰੋਜ਼ ਸਮਝਾਉਂਦੇ ਆ ਨਾ, ਉਸ ਡੇਲੀ ਦਾ ਸ਼ਬਦ ਆ ਨਾ ਜਿਹੜਾ ਮੇਰੇ ਅੰਦਰ ਵੱਸ ਜੇ। ਅਸ ਵਾਹਿਗੁਰੂ ਇਹੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।